ਔਰ ਇਹ ਜੀਵਨ ਦੀ ਮਿਠਾਸ ਹਰ ਇੱਕ ਪੈਰ 'ਤੇ ਰੰਗ ਲੈ ਕੇ ਆਉਂਦੀ ਹੈ। ਕਦੇ ਵੀ ਉਹ ਸਿੱਖ ਡੋਲਦੇ ਨਹੀਂ ਜਿਨ੍ਹਾਂ ਦੇ ਲਾਈਫ ਦੇ ਵਿੱਚ, ਜਿਨ੍ਹਾਂ ਦੇ ਜੀਵਨ ਦੇ ਵਿੱਚ ਇਹ ਮਿਠਾਸ ਆ ਜਾਂਦੀ ਹੈ ਸਤਿਗੁਰੂ ਦੀ। ਅਤੇ ਉਸ ਮਿਠਾਸ ਦੀ ਵਜ੍ਹਾ ਕਰਕੇ ਉਹ ਆਪਣਾ ਜਿਹੜਾ ਜੀਵਨ ਹੈ ਉਹਨੂੰ ਬਰਾਬਰ ਵੀ ਰੱਖਦੇ ਨੇ। ਜਮਰੌਦ ਦਾ ਕਿਲ੍ਹਾ ਸ਼ਾਇਦ ਤੁਸੀਂ ਸੁਣਿਆ ਹੋਵੇਗਾ, ਹਰੀ ਸਿੰਘ ਨਲੂਆ ਜੀ ਨੇ ਬਣਾਇਆ ਸੀ। ਇਹ ਜਮਰੌਦ ਦਾ ਕਿਲ੍ਹਾ ਹਰੀ ਸਿੰਘ ਨਲੂਆ ਨੇ ਬਣਾਇਆ ਸੀ। ਅਤੇ ਹਰੀ ਸਿੰਘ ਨਲੂਆ ਜੀ ਨੇ ਜਦੋਂ ਉਹ, ਕਿਉਂਕਿ ਉੱਥੇ ਜਿਹੜਾ ਪਿੰਡ ਸੀ, ਉਸ ਪਿੰਡ ਦੇ ਬਿਲਕੁਲ ਸਾਹਮਣੇ ਇਹ ਕਿਲ੍ਹਾ ਬਣਾ ਕੇ, ਜਮਰੌਦ ਦਾ ਕਿਲ੍ਹਾ, ਕਿਉਂਕਿ ਪਿੰਡ ਦੇ ਨਾਮ ਤੋਂ ਹੀ ਜਮਰੌਦ ਨਾਮ ਜਿਹੜਾ ਉਹ ਲਿਆ ਗਿਆ ਸੀ। ਅਤੇ ਸਾਹਮਣੇ ਤੋਂ ਜਿਹੜਾ ਦਰਾ ਖੈਬਰ ਹੈ, ਆਪਣੇ ਕਿਤੇ ਇਤਿਹਾਸ ਪੜ੍ਹਿਆ ਹੋਵੇਗਾ, ਦਰਾ ਖੈਬਰ ਬੜਾ ਮਸ਼ਹੂਰ ਸੀ। ਅਤੇ ਅਫਗਾਨਿਸਤਾਨ ਦੇ ਰਸਤੇ ਥਾਣੀ ਬਹੁਤ ਰਸਤੇ ਸਨ ਉੱਧਰ ਦੀ ਘੁੰਮ ਘੁੰਮਾ ਕੇ, ਜਿਹੜੇ ਵਿਦੇਸ਼ੀ ਸੀ ਜਦੋਂ ਭਾਰਤ ਦੇ ਵਿੱਚ ਦਾਖਲ ਹੁੰਦੇ ਸੀ ਨਾ, ਅਤੇ ਉਹਨਾਂ ਦੇ ਕੋਲ ਇੱਕ ਦਰਾ ਖੈਬਰ ਸੀ, ਦਰਾ ਸੀ ਭਾਵ ਕਿ ਵੱਡਾ ਖੁੱਲ੍ਹਾ ਜਿਹਾ ਇੱਕ ਰਸਤਾ, ਦਰਾ ਖੈਬਰ। ਅਤੇ ਉਸ ਰਸਤੇ ਦੇ ਥਾਣੀ ਆਉਂਦੇ ਸਨ ਉਹ ਭਾਰਤ ਨੂੰ ਲੁੱਟਣ ਵਾਸਤੇ, ਜਿਸ ਰਸਤੇ ਥਾਣੀ ਆ ਕੇ ਉਹਨਾਂ ਨੇ ਹਜ਼ਾਰਾਂ ਮੰਦਰ ਢਾਏ, ਹਜ਼ਾਰਾਂ ਨਹੀਂ ਲੱਖਾਂ ਦੀ ਤਾਇਦਾਦ ਵਿੱਚ ਕੁੜੀਆਂ ਨੂੰ ਚੁੱਕ ਚੁੱਕ ਕੇ ਉੱਥੇ ਲੈ ਕੇ ਜਾਂਦੇ ਰਹੇ, ਉਹ ਵੇਚ ਦਿੰਦੇ ਰਹੇ। ਇਹ ਸਾਡਾ ਉਹ ਇਤਿਹਾਸ ਹੈ, ਹਿਸਟਰੀ ਹੈ। ਅਤੇ ਉਹਦੇ ਉਸ ਬਿਲਕੁਲ ਦਰਾ ਖੈਬਰ ਦੇ ਸਾਹਮਣੇ ਜਦੋਂ ਜਮਰੌਦ ਦਾ ਕਿਲ੍ਹਾ ਤਿਆਰ ਕਰ ਦਿੱਤਾ ਗਿਆ ਅਤੇ ਉਹ ਰਸਤਾ ਰੋਕ ਦਿੱਤਾ ਗਿਆ ਸੀ, ਉਹਦੇ ਤੋਂ ਬਾਅਦ ਵਿਦੇਸ਼ੀ ਇੱਥੇ ਆ ਕੇ ਇੱਜ਼ਤ ਆਬਰੂ ਦੇ ਨਾਲ ਖੇਲਦੇ ਨਹੀਂ ਰਹੇ, ਆਉਂਦੇ ਹੀ ਨਹੀਂ ਰਹੇ। ਇਹ ਬਿਲਕੁਲ ਕੰਟਰੋਲ ਹਰੀ ਸਿੰਘ ਨਲੂਆ ਨੇ ਕਰ ਲਿਆ ਸੀ। ਅਤੇ ਉਹਨਾਂ ਵਿਦੇਸ਼ੀਆਂ ਦੀ ਇੱਕ ਚਾਲ ਚੱਲੀ, ਅਤੇ ਚਾਲ ਉਹਨਾਂ ਦੀ ਪਤਾ ਕਿਹੜੀ ਸੀ ਕਿ ਹਰੀ ਸਿੰਘ ਨਲੂਆ ਇੱਦਾਂ ਦਾ ਸਿੱਖ ਹੈ ਜਿਹਨੂੰ ਜੇਕਰ ਉਹਦੇ ਕਿਰਦਾਰ ਤੋਂ ਡੋਲ ਦਿੱਤਾ ਜਾਏ, ਗਰਾ ਦਿੱਤਾ ਜਾਏ, ਹੇਠਾਂ ਸੁੱਟ ਦਿੱਤਾ ਜਾਏ ਉਹਦੇ ਕਿਰਦਾਰ ਨੂੰ, ਅਤੇ ਪੂਰੀ ਸਿੱਖ ਕੌਮ ਖਤਮ ਹੈ, ਪੂਰਾ ਸਿੱਖ ਰਾਜ ਖਤਮ ਹੈ। ਅਤੇ ਸ਼ਾਇਦ ਮੈਂ ਤੁਹਾਡੀ ਨੌਲੇਜ ਵਾਸਤੇ ਦੱਸ ਦੇਵਾਂ, ਹਰੀ ਸਿੰਘ ਨਲੂਆ ਜਦੋਂ ਤੱਕ ਜਿਉਂਦੇ ਰਹੇ ਸਿੱਖ ਰਾਜ ਅਪ ਹੁੰਦਾ ਰਿਹਾ, ਅਪ ਹੁੰਦਾ ਰਿਹਾ ਸਿੱਖ ਰਾਜ। ਹਿਸਟਰੀ ਪੜ੍ਹ ਕੇ ਦੇਖਿਓ, ਜਿਸ ਦਿਨ ਸਰਦਾਰ ਹਰੀ ਸਿੰਘ ਨਲੂਆ ਦੀ ਮੌਤ ਹੁੰਦੀ ਹੈ ਉਹਦੇ ਤੋਂ ਬਾਅਦ ਸਿੱਖ ਰਾਜ ਹੇਠਾਂ ਆਉਂਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਜਿੱਦਾਂ ਨਾ ਇੱਕ ਦਿਲ ਸੀ ਹਰੀ ਸਿੰਘ ਨਲੂਆ, ਅਤੇ ਜਿਸ ਟਾਈਮ ਦਿਲ ਹੀ ਨਾ ਰਿਹਾ, ਬੋਡੀ ਨੇ ਕੰਮ ਕਰਨਾ ਸ਼ੁਰੂ ਜਿਹੜਾ ਸੀ ਉਹ ਬੰਦ ਕਰ ਦਿੱਤਾ, ਹੌਲੀ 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 ਢਹਿੰਦੀਆਂ ਕਲਾ ਆਉਣੀਆਂ ਸ਼ੁਰੂ ਹੋ ਗਈਆਂ। ਬਹੁਤ ਕੁਝ ਐਸਾ ਹੋਇਆ, ਨੁਕਸਾਨ ਹੋਇਆ ਸਿੱਖ ਕੌਮ ਦਾ ਬੜਾ ਵੱਡਾ, ਉਸ ਜਰਨੈਲ ਦੇ ਨਾਲ ਜੁੜਿਆ ਹੋਇਆ ਸੀ। ਅਤੇ ਅਫਗਾਨਿਸਤਾਨ ਦੇ ਜਿਹੜੇ ਨਵਾਬ, ਸੁਲਤਾਨ, ਹਾਕਮ, ਉਹਨਾਂ ਨੇ ਇੱਕ ਵਿਚਾਰ ਕੀਤੀ ਕਿ ਕਿਸ ਤਰ੍ਹਾਂ ਇਸ ਬੰਦੇ ਨੂੰ ਡੋਲਿਆ ਜਾਏ, ਖਤਮ ਕੀਤਾ ਜਾਏ। ਅਤੇ ਕਹਿੰਦੇ ਕਿਸੇ ਨੂੰ ਖਤਮ ਕਰਨਾ ਹੋਵੇ ਤਾਂ ਇੱਕ ਮਿੰਟ ਦਾ ਕੰਮ ਹੈ, ਧੌਣ ਲਾ ਦਿਓ, ਜ਼ਹਿਰ ਦੇ ਦਿਓ, ਮਾਰ ਦਿਓ, ਪਰ ਜੇਕਰ ਸਹੀ ਤਰੀਕੇ ਨਾਲ ਖਤਮ ਕਰਨਾ ਹੋਵੇ ਤਾਂ ਬੰਦੇ ਦੀ ਅਣਖ ਮਾਰੋ, ਬੰਦੇ ਦੀ ਜ਼ਮੀਰ ਮਾਰੋ, ਬੰਦੇ ਦੀ ਗੈਰਤ ਖਤਮ ਕਰ ਦਿਓ, ਉਹਦਾ ਕਰੈਕਟਰ ਖਤਮ ਕਰ ਦਿਓ, ਤਾਂ ਕਿ ਉਹ ਅੱਖ ਪੁੱਟ ਕੇ ਵੇਖ ਨਾ ਸਕੇ, ਤੁਹਾਡੀਆਂ ਅੱਖਾਂ ਦੇ ਅੱਖ ਵਿੱਚ ਅੱਖਾਂ ਪਾ ਕੇ ਦੇਖ ਨਾ ਸਕੇ, ਆਪਣਾ ਸਿਰ ਉੱਚਾ ਨਾ ਕਰ ਸਕੇ, ਛਾਤੀ ਤਾਣ ਕੇ ਉਹ ਤੁਰ ਨਾ ਸਕੇ, ਉਹਨੂੰ ਇੱਦਾਂ ਖਤਮ ਕੀਤਾ ਜਾਏ। ਅਤੇ ਉਹਨਾਂ ਨੇ ਇੱਕ ਬੀਬੀ ਤਿਆਰ ਕੀਤੀ, ਬੰਨੋ, ਬੀਬੀ ਬਾਨੋ, ਹਿਸਟਰੀ ਤੁਸੀਂ ਸੁਣੀ ਹੋਵੇਗੀ, ਬੀਬੀ ਬਾਨੋ ਤਿਆਰ ਕੀਤੀ। ਇਹ ਹੁਸਨ ਦੇ ਨਾਲ ਲੱਦੀ ਹੋਈ ਔਰਤ, ਹਾਰ ਸ਼ਿੰਗਾਰ ਕਰਕੇ ਅਤੇ ਉਸ ਜਗ੍ਹਾ 'ਤੇ ਪਹੁੰਚਦੀ ਹੈ ਜਿੱਥੇ ਸਰਦਾਰ ਹਰੀ ਸਿੰਘ ਨਲੂਆ ਜੀ ਟਿੱਕੇ ਹੋਏ ਨੇ। ਸਰਦਾਰ ਹਰੀ ਸਿੰਘ ਨਲੂਆ ਤੱਕ ਪਹੁੰਚਣਾ ਕੋਈ ਨੋਰਮਲ ਗੱਲ ਨਹੀਂ ਸੀ, ਮਾੜੀ ਮੋਟੀ ਗੱਲ ਨਹੀਂ ਸੀ, ਕਿਉਂਕਿ ਸਰਦਾਰ ਹਰੀ ਸਿੰਘ ਨਲੂਆ ਕਈ ਵਾਰ ਕਸ਼ਮੀਰ ਦੇ ਗਵਰਨਰ ਰਹਿ ਚੁੱਕੇ ਨੇ, ਹਜ਼ਾਰੇ ਇਲਾਕੇ ਦੇ ਗਵਰਨਰ ਰਹਿ ਚੁੱਕੇ ਨੇ, ਹੋਰ ਇਲਾਕਿਆਂ ਦੇ ਗਵਰਨਰ ਰਹਿ ਚੁੱਕੇ ਨੇ, ਅਫਗਾਨਿਸਤਾਨ ਦੇ ਵੀ ਰਹੇ ਨੇ, ਅਫਗਾਨਿਸਤਾਨ ਉੱਤੇ ਵੀ ਸਿੱਖ ਰਾਜ ਸੀ। ਭਾਵੇਂ ਕਿ ਸਾਡੀਆਂ ਆ ਜਿਹੜੀਆਂ ਪੀੜ੍ਹੀਆਂ ਗਾਹਾਂ ਚੱਲ ਰਹੀਆਂ, ਇਹਨਾਂ ਨੂੰ ਪਤਾ ਹੀ ਨਹੀਂ, ਜਿਵੇਂ ਸਾਡੇ ਲੋਕਾਂ ਨੂੰ ਅੱਜ ਤੱਕ ਇਹ ਨਹੀਂ ਪਤਾ ਵੀ ਪੰਜਾਬ ਇੱਕ ਕੰਟਰੀ ਹੁੰਦਾ ਸੀ, ਇਹ ਪਤਾ ਨਹੀਂ ਹੈ ਬਹੁਤਿਆਂ ਨੂੰ, ਪਤਾ ਹੀ ਨਹੀਂ, ਉਹ ਅਜੇ ਵਿਰੋਧ ਕਰੀ ਜਾਂਦੇ ਆ। ਪੰਜਾਬ ਇੱਕ ਕੰਟਰੀ ਹੁੰਦਾ ਸੀ, ਬੜੀ ਵੱਡੀ ਕੰਟਰੀ ਸੀ ਪੰਜਾਬ, ਔਰ ਭਾਰਤ ਇੱਕ ਵੱਖਰੀ ਕੰਟਰੀ ਸੀ, ਪੰਜਾਬ ਇੱਕ ਵੱਖਰੀ ਕੰਟਰੀ ਸੀ, ਦੋ ਵੱਖ ਵੱਖ ਕੰਟਰੀਆਂ ਸਨ, ਪਰ ਜਿਸ ਟਾਈਮ ਅੰਗਰੇਜ਼ਾਂ ਨੇ ਗਦਾਰੀਆਂ ਕੀਤੀਆਂ ਤਾਂ ਮਿਕਸ ਕੀਤਾ ਉਹਨਾਂ ਨੇ, ਪੰਜਾਬ ਨੂੰ ਇੱਕ ਸੂਬਾ ਬਣਾਇਆ, ਸਟੇਟ ਬਣਾਇਆ, ਸੂਬਾ ਬਣਾਇਆ, ਸੂਬੀ ਬਣਾਇਆ, ਮਤਲਬ ਕਿ ਸਮਝਦੇ ਹੋ, ਪੰਜਾਬ ਦਾ ਇੱਕ ਮਖੌਲ ਉਡਾ ਦਿੱਤਾ।
ਹੁਣ ਆਪਾਂ ਹਿਸਟਰੀ ਵੱਲ ਆਉਂਦੇ ਹਾਂ। ਜਿਸ ਟਾਈਮ ਸਰਦਾਰ ਹਰੀ ਸਿੰਘ ਨਲੂਆ ਤੱਕ ਪਹੁੰਚ ਕੀਤੀ ਨਾ ਉਹਨੇ, ਅਤੇ ਜਿਹੜੇ ਸਿੱਖ ਜਰਨੈਲ ਸੀ ਉਹਨਾਂ ਸਿੱਖ ਜਰਨੈਲਾਂ ਨੂੰ ਉਹਨੇ ਕਿਹਾ ਵੀ ਮੈਂ ਸਰਦਾਰ ਹਰੀ ਸਿੰਘ ਨਲੂਆ ਨੂੰ ਹੀ ਮਿਲਣਾ। ਸਾਰੇ ਸਿੱਖ ਜਰਨੈਲ ਇਕੱਠੇ ਹੋਏ, ਉਹਨਾਂ ਨੇ ਕਿਹਾ ਵੀ ਠੀਕ ਹੈ, ਬੜੀ ਬੜੀ ਜਿੱਦ ਕੀਤੀ ਉਹਨੇ, ਅਫਗਾਨਿਸਤਾਨ ਤੋਂ ਆਈ ਹੈ ਅਤੇ ਇੱਕ ਵੱਡੇ ਸੁਲਤਾਨ ਦੀ ਭੈਣ ਹੈ। ਇਤਿਹਾਸਕਾਰ ਕਹਿੰਦੇ ਨੇ ਜਿਸ ਟਾਈਮ ਹਰੀ ਸਿੰਘ ਨਲੂਆ ਤੱਕ ਖਬਰ ਪਹੁੰਚਾਏਗੀ, ਕਹਿੰਦੇ ਵੀ ਆਉਣ ਦਿਓ। ਬੀਬੀ ਪਹੁੰਚੀ, ਸੋਹਣੀ ਸੁਨੱਖੀ ਸੀ, ਮਨ ਦੇ ਵਿੱਚ ਉਹਦੇ ਹੰਕਾਰ ਵੀ ਸੀ ਵੀ ਮੇਰੀ ਇੰਨੀ ਸੁੰਦਰਤਾ ਹੈ ਵੀ ਮੈਂ ਤਾਂ ਕਿਸੇ ਨੂੰ ਵੀ ਡੁਲਾ ਸਕਦੀ ਹਾਂ। ਸਰਦਾਰ ਹਰੀ ਸਿੰਘ ਨਲੂਆ ਨੇ ਉਹਦੇ ਨਾਲ ਵਿਚਾਰ ਕੀਤੀ, ਬਹਿ ਗਏ ਅਤੇ ਉਹਦੇ ਵਿਚਾਰਾਂ ਤੋਂ ਇਹ ਪ੍ਰਗਟ ਹੋਇਆ ਜਦੋਂ ਉਹਨੇ ਗੱਲ ਕਹੀ ਵੀ ਤੁਸੀਂ ਬੜੇ ਵੱਡੇ ਜਰਨੈਲ ਹੋ, ਤੁਹਾਡਾ ਬੜਾ ਉੱਚਾ ਸੁੱਚਾ ਕਰੈਕਟਰ ਹੈ, ਤੁਸੀਂ ਦੁਨੀਆ ਜਿੱਤੀ ਹੋਈ ਹੈ, ਅੱਜ ਵੀ ਦੁਨੀਆ ਮੰਨਦੀ ਹੈ ਨਾ। ਆਸਟ੍ਰੇਲੀਆ ਦੀ ਜਿਹੜੀ ਅਖਬਾਰ ਨੇ ਪਿੱਛੇ ਜੇ 12 ਜਰਨੈਲਾਂ ਦੀ ਗੱਲ ਕੀਤੀ ਸੀ, ਉਹਦੇ ਵਿੱਚ ਹਰੀ ਸਿੰਘ ਨਲੂਏ ਦਾ ਫਸਟ ਨੇਮ ਸੀ, ਫਸਟ ਨੇਮ। ਆਸਟ੍ਰੇਲੀਆ ਦਾ ਰਸਾਲਾ ਇੱਕ ਸਰਚ ਕਰਦਾ ਹੈ ਵੀ ਦੁਨੀਆ ਦੇ ਕਿਹੜੇ ਉਹ ਜਰਨੈਲ ਹੈ ਜਿਨ੍ਹਾਂ ਦਾ ਨਾਮ ਸਾਡੇ ਰਸਾਲੇ ਵਿੱਚ ਹੋਣਾ ਚਾਹੀਦਾ, ਫਸਟ 'ਤੇ ਹੋਣਾ ਚਾਹੀਦਾ, ਜਿਹੜੇ ਮਹਾਨ ਹੋਏ ਨੇ। ਅਤੇ 12 ਕੁ ਜਰਨੈਲਾਂ ਦੀ ਡਿਟੇਲ ਉਹਨਾਂ ਨੇ ਕੱਢੀ ਅਤੇ ਸਿੱਖ ਕੌਮ ਦੇ ਇਸ ਜਰਨੈਲ ਦਾ ਨਾਮ ਫਸਟ ਰੱਖਿਆ, ਸਰਦਾਰ ਹਰੀ ਸਿੰਘ ਨਲੂਆ। ਹਿਸਟਰੀ ਆਪਾਂ ਪੜ੍ਹੀ ਨਹੀਂ, ਪੜ੍ਹਦੇ ਨਹੀਂ, ਨਾ ਬੱਚੇ ਨੂੰ ਪੜ੍ਹਾਉਂਦੇ। ਮਾਈਕਲ ਜੈਕਸਨ ਦਾ ਇਤਿਹਾਸ ਜ਼ਰੂਰ ਪੜ੍ਹਾ ਗਏ ਹੋਣਗੇ ਸਾਡੇ ਲੋਕ, ਪਰ ਹਰੀ ਸਿੰਘ ਨਲੂਏ ਨੂੰ ਭੁੱਲਦੇ ਜਾ ਰਹੇ ਹੌਲੀ ਹੌਲੀ। ਆਪਾਂ ਗਾਂਹ ਚੱਲਦੇ, ਸਰਦਾਰ ਹਰੀ ਸਿੰਘ ਨਲੂਆ ਨੇ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਤਾਂ ਬੀਬੀ ਕਹਿੰਦੀ ਮੈਂ ਚਾਹੁੰਦੀ ਹਾਂ ਵੀ ਮੇਰੀ ਕੁੱਖ ਤੋਂ ਨਾ ਤੁਹਾਡੇ ਵਰਗਾ ਸੂਰਬੀਰ ਸ਼ੇਰ ਪੈਦਾ ਹੋਵੇ। ਇਹ ਸ਼ਬਦ ਉਹਨੇ ਵਰਤ ਦਿੱਤੇ ਉਸ ਔਰਤ ਨੇ, ਅਤੇ ਸਰਦਾਰ ਹਰੀ ਸਿੰਘ ਨਲੂਏ ਨੇ ਬੜੇ ਪਿਆਰ ਦੇ ਨਾਲ ਇਹ ਸ਼ਬਦ ਸੁਣ ਲਏ। ਲਾਲਚ ਕਿਸੇ ਦੇ ਦਿਮਾਗ ਵਿੱਚ ਵੀ ਆ ਸਕਦਾ, ਕਿਸੇ ਦੇ ਮਨ ਵਿੱਚ ਵੀ ਆ ਸਕਦਾ। ਲਾਲਚ ਲਾਲਚ ਹੁੰਦਾ, ਲਾਲਚ ਕਈ ਤਰ੍ਹਾਂ ਦਾ ਹੁੰਦਾ, ਹੁਸਨ ਦਾ ਵੀ ਹੁੰਦਾ, ਲਾਲਚ ਪੈਸੇ ਦਾ ਵੀ ਹੁੰਦਾ, ਲਾਲਚ ਜੋਬ ਦਾ ਵੀ ਹੁੰਦਾ, ਲਾਲਚ ਵਧੀਆ ਘਰਾਂ ਕੋਠੀਆਂ ਦਾ ਵੀ ਹੁੰਦਾ, ਲਾਲ ਜਵਾਨੀ ਦਾ ਵੀ ਹੁੰਦਾ। ਅਤੇ ਸਰਦਾਰ ਹਰੀ ਸਿੰਘ ਨਲੂਆ ਨੇ ਜਦੋਂ ਇਹ ਗੱਲ ਸੁਣੀ ਤਾਂ ਬੜੇ ਪਿਆਰ ਨਾਲ ਉੱਠ ਪਏ, ਕਹਿੰਦੇ ਬੀਬੀ ਤੂੰ ਇੱਥੇ ਬਹਿ, ਮੈਂ ਹੁਣੇ ਆਉਣਾ। ਇਤਿਹਾਸਕਾਰ ਕਹਿੰਦੇ ਨੇ ਸਰਦਾਰ ਹਰੀ ਸਿੰਘ ਨਲੂਆ ਨੇ ਇੱਕ ਚਾਦਰ ਲਈ, ਬੜੀ ਧਿਆਨ ਨਾਲ ਗੱਲ ਸੁਣਨ ਵਾਲੀ, ਸਰਦਾਰ ਹਰੀ ਸਿੰਘ ਨਲੂਆ ਨੇ ਇੱਕ ਚਾਦਰ ਲਈ, ਚਾਦਰ ਲਈ, ਚਾਦਰ ਲੈ ਕੇ ਉਸ ਬੀਬੀ ਬਾਨੋ ਦੇ ਕੋਲ ਆ ਗਏ, ਉਸ ਔਰਤ ਦਾ ਨਾਮ ਸੀ, ਅਤੇ ਉਹ ਔਰਤ ਇਸ ਤਰ੍ਹਾਂ ਬੈਠੀ ਹੋਈ ਹੈ, ਬੜੇ ਪਿਆਰ ਨਾਲ ਉਹਨੂੰ ਬਿਠਾਇਆ। ਸਰਦਾਰ ਹਰੀ ਸਿੰਘ ਨਲੂਆ ਉਹਦੇ ਤੋਂ ਥੱਲੇ ਬਹਿ ਗਏ, ਹੇਠਾਂ ਬਹਿ ਗਏ ਪੈਰਾਂ ਦੇ ਵਿੱਚ। ਇਹ ਹਿਸਟਰੀ ਹੈ ਸਾਡੀ, ਇਹ ਨਾ ਸਮਝੋ ਵੀ ਮਸਾਲੇ ਲਾ ਲਾ ਗੱਲ ਕੀਤੀ ਜਾ ਰਹੀ। ਅਤੇ ਸਰਦਾਰ ਹਰੀ ਸਿੰਘ ਨਲੂਆ ਨੇ ਉਸ ਔਰਤ ਦੇ ਸਿਰ ਦੇ ਉੱਤੇ ਨਾ ਉਹ ਚਾਦਰ ਦੇ ਦਿੱਤੀ, ਜਿਹੜੀ ਦਸ਼ਾਲਾ ਜੋ ਵੀ ਸੀ ਬੜੇ ਪਿਆਰ ਨਾਲ ਲੈ ਕੇ ਆਏ, ਸਿਰ ਦੇ ਉੱਤੇ ਦਿੱਤਾ, ਸਿਰ ਉਹਦਾ ਢੱਕ ਦਿੱਤਾ ਅਤੇ ਆਪ ਹੇਠਾਂ ਬਹਿ ਗਏ। ਉਹ ਔਰਤ ਥੋੜ੍ਹੀ ਜਿਹੀ ਖੁਸ਼ ਹੋ ਗਈ ਵੀ ਸ਼ਾਇਦ ਹਰੀ ਸਿੰਘ ਨਲੂਆ ਫਸ ਗਿਆ, ਵੀ ਇਹਨੇ ਮੇਰੀ ਗੱਲ ਮੰਨ ਲਈ ਹੈ, ਇਹ ਫਸ ਗਿਆ, ਜੇ ਸਿੱਖਾਂ ਦਾ ਜਰਨੈਲ ਮੈਂ ਫਸਾ ਲਿਆ ਵੀ ਹੁਣ ਖਤਮ ਕਹਾਣੀ ਹੈ। ਅਤੇ ਸਰਦਾਰ ਹਰੀ ਸਿੰਘ ਨਲੂਆ ਨੇ ਉਸ ਔਰਤ ਦੇ ਸਿਰ ਦੇ ਉੱਤੇ ਚਾਦਰ ਦਿੱਤੀ, ਆਪ ਗੋਡੇ ਮੋਢੇ ਮਾਰ ਕੇ ਹੇਠਾਂ ਬਹਿ ਕੇ ਉਹਨਾਂ ਨੇ ਇੱਕ ਗੱਲ ਬੜੀ ਪਿਆਰ ਦੀ ਪਿਆਰ ਵਾਲੀ ਕਹੀ ਸੀ, ਬੜੇ ਧਿਆਨ ਨਾਲ ਸੁਣਨ ਵਾਲੀ। ਉਹ ਕਹਿੰਦੇ ਮੈਂ ਇਸ ਗੱਲ ਨਾਲ ਸਹਿਮਤ ਹੋ ਸਕਦਾ ਵੀ ਜੇ ਤੂੰ ਚਾਹੁੰਦੀ ਆ ਵੀ ਮੇਰੇ ਵਰਗਾ ਹਰੀ ਸਿੰਘ ਨਲੂਏ ਵਰਗਾ ਪੁੱਤ ਸ਼ੇਰ ਤੇਰੀ ਕੁੱਖ ਦੇ ਵਿੱਚੋਂ ਪੈਦਾ ਹੋਵੇ, ਕਹਿੰਦੇ ਠੀਕ ਹੈ ਮੰਨ ਜਾਂਦਾ ਹੈ, ਪਰ ਜੇ ਮੇਰੇ ਵਰਗਾ ਨਾ ਪੈਦਾ ਹੋਇਆ ਤਾਂ ਫਿਰ ਚੋਰ ਪੈਦਾ ਹੋ ਗਿਆ, ਲੁਟੇਰਾ ਪੈਦਾ ਹੋ ਗਿਆ, ਕੁਕਰਮੀ ਪੈਦਾ ਹੋ ਗਿਆ, ਕੌਮ ਨੂੰ ਦਾਗ ਲਾਉਣ ਵਾਲਾ ਪੈਦਾ ਹੋ ਗਿਆ, ਤਾਂ ਫਿਰ ਮੈਂ ਲਿਖ ਕੇ ਤਾਂ ਨਾ ਦੇ ਸਕਦਾ, ਨਾ ਤੂੰ ਦੇ ਸਕਦੀ। ਉਹ ਕਹਿੰਦੇ ਨੇ ਇੱਦਾਂ ਕਰ, ਤੈਨੂੰ ਪੋਤੀ ਚਾਹੀਦਾ ਨਾ ਹਰੀ ਸਿੰਘ ਨਲੂਏ ਵਰਗਾ, ਇੱਦਾਂ ਕਰਦੇ ਹਾਂ ਸਿਰ ਦੇ ਉੱਤੇ ਚਾਦਰ ਦਿੱਤੀ, ਗੋਡੇ ਮੂਧੇ ਮਾਰ ਕੇ ਹੇਠਾਂ ਆ ਬਹਿ ਕੇ ਹੱਥ ਜੋੜ ਕੇ ਕਹਿੰਦੇ ਅੱਜ ਤੋਂ ਬਾਅਦ ਤੂੰ ਮੇਰੀ ਮਾਂ ਅਤੇ ਮੈਂ ਤੇਰਾ ਪੁੱਤ। ਆਖੋ ਸਤਨਾਮ। ਔਰ ਇਤਿਹਾਸਕਾਰ ਕਹਿੰਦੇ ਨੇ ਕਿ ਰਹਿੰਦੀ ਉਮਰ ਤੱਕ ਉਸ ਔਰਤ ਨੂੰ ਸਰਦਾਰ ਹਰੀ ਸਿੰਘ ਨਲੂਏ ਦੇ ਨਾਲ ਜੋੜਿਆ ਜਾਂਦਾ ਰਿਹਾ, ਮਾਂ ਪੁੱਤ ਦੇ ਰਿਸ਼ਤੇ ਵਜੋਂ। ਇਹ ਕਿੱਥੋਂ ਕਰੈਕਟਰ ਆਇਆ ਭਲਾ, ਇਹ ਜੀਵਨ ਕਿੱਥੋਂ ਆਇਆ? ਮਾਈ ਚਰਨ ਗੁਰ ਮਿੱਠੇ, ਇਹ ਆਉਂਦਾ ਗੁਰੂ ਦੇ ਉਪਦੇਸ਼ਾਂ ਤੋਂ। ਗੁਰੂ ਦੇ ਉਪਦੇਸ਼, ਗੁਰੂ ਦੀਆਂ ਗੱਲਾਂ ਹੈ ਹੀ ਇੰਨੀਆਂ ਪਿਆਰੀਆਂ, ਹੈ ਹੀ ਇੰਨੀਆਂ ਮਿੱਠੀਆਂ ਕਿ ਜਦੋਂ ਉਹ ਸਿੱਖਾਂ ਨੇ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਧਾਰਨ ਕੀਤਾ, ਧਾਰੀਆਂ, ਤੇ ਇਦਾਂ ਦੇ ਉਹ ਬਣ ਗਏ।